हाँ जी दोस्तों, अज अपने को लैपटॉप आया जी i3 फस्ट जनरेशन सोनी का। ये अज आप SSD इंस्टॉल करनी है। SSD इंस्टॉल करके विंडो 10 करांगे। ਇੱਥੇ ਇਹਦੀ ਹਾਰਡ ਡਿਸਕ ਲੱਗੀ ਹੋਈ ਹੈ, ਇੱਥੇ DVD ਰਾਈਟਰ ਲੱਗਾ ਹੈ। ਆਪਾਂ DVD ਰਾਈਟਰ ਨਿਕਾਲ ਕੇ ਹਾਰਡ ਡਿਸਕ ਲਗਾਵਾਂਗੇ ਉਹਦੇ ਵਿੱਚ ਕੈਡੀ ਦੀ ਮਦਦ ਨਾਲ, ਤੇ ਇੱਥੇ ਆਪਾਂ ਨਵੀਂ SSD ਇੰਸਟਾਲ ਕਰਾਂਗੇ। ਚਲੋ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਇੱਥੇ SSD ਲਗਾ ਕੇ ਇਹ ਹਾਰਡ ਡਿਸਕ ਪਹਿਲਾਂ ਇੱਥੇ ਲੱਗੀ ਹੋਈ ਸੀਗੀ, ਆਪਾਂ ਇਹਨੂੰ ਨਿਕਾਲ ਦਿੱਤੀ ਹੈ ਤੇ ਇੱਥੇ SSD ਲਗਾ ਦਿੱਤੀ ਹੈ। ਹੁਣ ਆਪਾਂ ਦੁਬਾਰਾ ਫਿੱਟ ਕਰਦੇ ਹਾਂ। दोस्तों ये रेंज कंपनी की कैडी है। कैडी लैके 12.7 mm की होंगी है। ये 9.5 mm की भी आती है। वो लेटेस्ट लैपटॉप जोड़े स्लिम लैपटॉप आते हैं उन्होंने लगती है। ये सोनी का थोड़ा ओल्ड मॉडल होने करके ये थोड़ा मोटी लगती है 12.7 mm की। ये आप हूँ हार्ड डिस्क फिट कर लेनी है। हार्ड डिस्क फिट करके फिर ये पिछे आप 4 पेज लगा देने हैं। 4 पेज लगा देने हैं। ਹੁਣ ਆਪਾਂ ਇੱਥੇ ਇਹਦਾ ਰਾਈਟਰ ਦੇ DVD ਰਾਈਟਰ ਦਾ ਹੁਣ ਆਪਾਂ ਇਹ DVD ਰਾਈਟਰ ਦੇ ਪੇਜ ਖੋਲ ਲੈਣੇ ਆ। DVD ਰਾਈਟਰ ਦੇ ਪੇਜ ਖੋਲ ਕੇ ਉਹਦੀ ਟਰੇ ਦਾ ਉੱਪਰ ਢੱਕਣ ਹੁੰਦਾ ਉਹਨੂੰ ਆਪਾਂ ਨਿਕਾਲ ਲੈਣਾ ਤੇ ਆਪਾਂ ਕੈਡੀ ਦੇ ਵਿੱਚ ਫਿੱਟ ਕਰ ਲੈਣਾ। DVD ਰਾਈਟਰ ਆਪਾਂ DVD ਰਾਈਟਰ ਨਿਕਾਲ ਲਿਆ। DVD ਰਾਈਟਰ ਦੇ ਬੈਕ ਸਾਈਡ 2 पेज ਹੁੰਦੇ ਆ, ਉਹ 2 पेज ਆਪਾਂ ਖੋਲ ਲੈਣੇ। 2 पेज ਦੋਨੋਂ पेज ਖੋਲ ਕੇ ਫਿਰ ਆਪਾਂ ਇਹੀ ਇਦਾਂ ਹੀ ਜਿਵੇਂ ਨਹੀਂ ਖੋਲਿਆ ਉਵੇਂ ਪੱਤੀ ਨੂੰ ਆਪਾਂ ਕੈਡੀ ਦੇ ਬੈਕ ਸਾਈਡ ਦੇ ਵਿੱਚ ਫਿੱਟ ਕਰ ਦਵਾਂਗੇ। ਹੁਣ ਕੈਡੀ ਖੋਲ ਲਈ ਹੈ। कैडी के बैक साइड के उपर आप इनू फिट कर देना। पेज थोड़े बरीक होंगे, माड़ा इहदा ध्यान रखना है भी पेज गुम ना हो।
ਹੁਣ ਆਪਾਂ DVD ਰਾਈਟਰ ਦਾ ਉਹ ਟਰੇ ਵਾਲਾ ਹਿੱਸਾ ਖੋਲ੍ਹ ਲਿਆ। ਹੁਣ ਇਹਦੇ ਵਿੱਚ ਇਹਦੇ ਲੋਕ ਹੁੰਦੇ ਆ ਦੋ, ਇੱਕ ਰਾਈਟ ਸਾਈਡ ਇੱਕ ਲੈਫਟ ਸਾਈਡ। ਆਪਾਂ ਇਹਨਾਂ ਦੋਨਾਂ ਦੇ ਹੁਣ ਲੋਕ ਖੋਲ੍ਹ ਕੇ ਇਹਦੀ ਟਰੇ ਨਿਕਾਲ ਲੈਣੀ ਹੈ ਬਾਹਰ। ਇੱਦਾਂ ਕਵਰ ਖੁੱਲ੍ਹ ਜਾਣਾ ਇਹਦਾ, ਅਤੇ ਇੱਧਰੋਂ ਵੀ ਇਹਦਾ ਟਰੇ ਦਾ ਕਵਰ ਖੋਲ੍ਹ ਲੈਣਾ। ਥੋੜ੍ਹਾ ਧਿਆਨ ਨਾਲ ਖੋਲ੍ਹਣਾ ਵੀ ਬ੍ਰੇਕ ਵੀ ਹੋ ਜਾਂਦੇ, ਟੁੱਟ ਜਾਂਦੇ ਆ, ਫਿਰ ਦੁਬਾਰਾ ਲੱਗਦੇ ਨਹੀਂ ਹੈ। ਇਹਨੂੰ ਧਿਆਨ ਨਾਲ ਖੋਲ੍ਹਣਾ ਵੀ ਆਪਾਂ ਵੀ ਉਹਦੇ ਲੋਕ ਟੁੱਟਣ ਨਾ। ਹਾਂਜੀ, ਇਹ ਲੋਕ ਖੋਲ੍ਹਿਆ। ਹੁਣ ਆਪਾਂ ਇਹਦੇ ਵਿੱਚ ਹੁਣ ਇਸੇ ਨੂੰ ਆਪਾਂ ਕੈਡੀ ਦੇ ਵਿੱਚ ਫਿੱਟ ਕਰ ਦੇਣਾ। ਇੱਦਾਂ ਕੈਡੀ ਦੇ ਵਿੱਚ ਫਿੱਟ ਕਰ ਦੇਣਾ ਸਿੱਧਾ। ਬਸ ਹੁਣ ਆਪਣਾ ਇਹ ਰੈਡੀ ਹੈ। ਹੁਣ ਆਪਾਂ ਇਹਨੂੰ ਆਪਾਂ ਲੈਪਟਾਪ ਦੇ ਜਿੱਥੇ DVD ਰਾਈਟਰ ਦੀ ਜਗ੍ਹਾ ਹੁੰਦੀ ਆ ਉੱਥੇ ਹੀ ਫਿੱਟ ਕਰ ਦੇਣੀ ਹੈ। ਅਤੇ ਆਪਾਂ ਉਹਦੇ ਨੂੰ 4 ਪੇਚ, 4 ਨਹੀਂ 3 ਪੇਜ ਹੁੰਦੇ, 3 ਪੇਚ ਲਗਾ ਦੇਣੇ। ਹੁਣ ਆਪਾਂ ਵਿੰਡੋ ਇੰਸਟਾਲ ਕਰਾਂਗੇ। ਵਿੰਡੋ 10 ਦੀ ਇਹ ਪੈਨ ਡਰਾਈਵ ਆਪਾਂ ਬੂਟੇਬਲ ਬਣਾ ਲਈ ਹੈ। ਅਸਿਸਟ ਬਟਨ ਨਾਲ ਇਹਦੀ ਬੂਟ ਮੈਨਿਊ ਦੇ ਵਿੱਚ ਜਾਣਾ ਹੁੰਦਾ, ਜਾਂ ਬਾਇਓਸ ਖੋਲ੍ਹਣੀ ਹੁੰਦੀ ਤਾਂ ਅਸਿਸਟ ਬਟਨ ਆਪਾਂ ਖੋਲ੍ਹਣਾ, ਬਟਨ ਦਬਣਾ। ਬਾਇਓਸ ਖੋਲ੍ਹ ਕੇ ਬਾਇਓਸ ਦੇ ਵਿੱਚ ਆਪਾਂ ਇਹਦਾ ਫਸਟ ਬੂਟ ਮੈਨਿਊ ਐਕਸਟਰਨਲ ਡਰਾਈਵ ਕਰ ਦੇਣੀ ਹੈ। ਆਪਣਾ USB ਬੂਟ ਜੋ ਪੈਨ ਡਰਾਈਵ ਹੁੰਦੀ ਇਹਨੂੰ ਆਪਾਂ ਸਿਲੈਕਟ ਕਰਕੇ ਆਪਾਂ ਇਹਨੂੰ ਸੇਵ ਕਰ ਦੇਣਾ। ਸੇਵ ਕਰਕੇ ਬਸ ਹੁਣ ਇਹਨੇ ਆਪਣਾ ਵਿੰਡੋ ਦਾ ਪ੍ਰੋਸੈਸ ਚੱਲ ਪੈਣਾ ਆਪਣੇ ਆਪ। ਵਿੰਡੋ ਦਾ ਪ੍ਰੋਸੈਸ ਚੱਲ ਪਿਆ। ਆਪਾਂ ਹੁਣ ਜਿਹੜੀ SSD 128 GB ਦੀ ਇੰਸਟਾਲ ਕੀਤੀ ਹੈ, ਇਹਦੇ ਵਿੱਚ ਲਗਾਈ ਹੈ, ਉਹ 119 GB ਵਾਲੀ ਸ਼ੋ ਕਰ ਰਹੀ ਹੈ ਡਰਾਈਵ। ਆਪਾਂ ਇਹਨੂੰ ਅਨਪਾਰਟੀਸ਼ਨ ਹੈ, ਇਹਨੂੰ ਆਪਾਂ ਪਾਰਟੀਸ਼ਨ ਨਵੀਂ ਬਣਾ ਕੇ ਨਿਊ 'ਤੇ ਕਲਿੱਕ ਕਰਕੇ ਆਪਾਂ ਇਹਨੂੰ ਅਪਲਾਈ ਕਰ ਦੇਣਾ। ਓਕੇ, ਹੁਣ 119 GB ਦੀ ਨਵੀਂ ਡਰਾਈਵ ਬਣ ਚੁੱਕੀ ਹੈ। ਆ ਬਾਕੀ ਨੀਚੇ ਵਾਲੀਆਂ ਸਾਰੀਆਂ ਹਾਰਡ ਡਿਸਕ ਦੀ ਡਰਾਈਵਸ ਹੈ, ਇਹਨੂੰ ਆਪਾਂ ਛੇੜਨਾ ਨਹੀਂ। ਬਸ 119 GB ਦੀ ਡਰਾਈਵ 'ਤੇ ਆਪਾਂ ਨੈਕਸਟ ਕਰ ਦੇਣਾ ਅਤੇ ਵਿੰਡੋ ਇੰਸਟਾਲ ਹੋ ਜਾਣੀ ਇਹਦੇ ਵਿੱਚ।